عامر عباس ربانی، سید مدہ حسین شاہ دہرہ دین پناہ، سید محمد حسین شاہ، جناب حاجی عطا حسین مہاجر، جناب علامہ فضل عباس انصاری، علامہ سجاد حسین مرتضیٰ نقوی، جناب قدیر رضا غوری، یہ عشرہ محرم الحرام کے دورانیے میں خطاب فرمائیں گے۔ عشرہ محرم الحرام بعد نماز مغرب شروع ہو جائے گا۔ آپ تمام مومنین سے بھرپور شرکت کی صدا ہے، مالک استدعا فرمائے، صدا سلامت رہیں۔ پروان پاک صحن میں محمد وال محمد، یا دائم و بلا زوال، یا قائم و بلا فناء، یا میسر و بلا وزیر، یا متکبر و انا عبدک الضعیف الذلیل المستن، یا رب الحسین بحق الحسین علیہ السلام، اشف صدر الحسین بظہور امام زمانہ، اللہم صلی علی محمد و آل محمد، بلند صلوات۔ پہلی گل بندے سارے غور نال سن لو بھائی، اے جی نبانی دی اج مجلس، ایک تے مینوں دعوت کوئی نہیں دیندے، پریشان تے نہیں ہو گئے؟ میں انہاں دے پیو لاؤں پڑھن لگا، ہون مینو کوڑا کرن سونا کرن، دل نہیں آتا آون کان، وہ پچھلا گزارا ونجا دیندا مینو، میں آ وئی نہ، ایو مہربانی کرن بجے لیا وی وی کو پانچ سات منٹ پڑھا لین، تے بھاویں نیاز لائے تے ہی پڑھا لین، مقصدے بجے لے اوی وے پانچ سات منٹ دی ڈیوٹی ہے۔ اے میں تے جے لئی تھے پڑھے نمنا معلوم ہوندا ہے، میں احمد پور کھلا پڑھنا، بس ایک مالک دا نظام ہے۔ ایک صلوات انجے پڑھو جی میں حبیب رضا دے بارے پڑھی رکھی نے، سائی کے کرائیں شریک کا کٹھا ہے پچھوں، غیور صابر پہاڑ جیڈا نام ہے، جوان سید بیٹھن چٹی داڑی ویکھ کے مینوں آ دن تو ہن کے کرنا، میں آخیا ہے مینوں انجے دو منٹ پڑھن دیو، تے گھر ہی تھائی ملتان بنائی ودیا ہے، کاظمی صاحب نوں میں کہ سانوں پہلو پانچ پانچ منٹ پڑھن، ایک سلوات اچھی پڑھو جو میں جلدی محنت کر لواں۔ قبل اس دے کے ذکر دی ابتدا کراں، مجلس نام حسین تو ہوندی ہے، مجلس امیر المومنین نہیں، مجلس امام حسن نہیں، مجلس رسول خدا نہیں، سارے سیداں تخلیق تو لائے کے قیامت تک مجلس حسین دی سڑی سی، کیوں جو انہاں سارے سیداں چ حسین نویک لئی ایڈا ہے، انجیں بولے سو تو میری بس سے چنگا وہ ہوندا ہے جڑا پہلو ہار من ونجے، ہار گیا میں آخیا مجلس کہیں دے نا تو نہ ہو سی، حسین دے نا تو ہو سی، کیوں جو سجدہ چ پنج محمد ان، چار علی ان، دو حسن ان، حسین ایک، حسین ایسی یکتائی ہے جدی نسل چ وت کہیں بنن دی کوشش ہی نہیں کیتی، بس اس حسین دے نام دا صدقہ اللہ دی ایسی پناہ گاہ ہے حسین۔ میں ممبر تے دونا جلے حسین دا ہو گیا کر، علی دا ہو گیا کر، وت جنت منگنے آ، کدی کدی تے تینوں ہی شرم موسی، مسلمان چنگی بھلی شکل صورت والا وڈا سارا ہووے، اس تو کوئی بال چ پچھے حضرت صاحب جنت ویسو، وہ دعا فرماؤ، ولایت والے نو سال دے بچے تو پوچھ بیٹا تو سا جنت ویسو، اکھاں جکھاں پا گیا دا ہور تیرے پیو وجنا، ایک مطمئن کتنا ہے، باب رزق بند نہیں ہوندا، اگر بند ہوندا تا ادھی مخلوق تا پہلے پہلے دور چ مر گئی ہویا، نہ رزق دا باب بند ہوندا، نہ توبہ دا باب بند ہوندا،
बस हादी ही हो जाए बना जिन्हां नूं मंगण तों बाद बंदा मुतमैन एडो वञे जो मंगे न मंगे इको जी गल होवे हादी ही हो जाए बना जिन्हों बख्शवावना न पवी जिहड़े बंदे दाद नहीं दित्ती ये गल मेरी एक नवी किताब लिखो ओहदे च सत्तर जरूर लिखिया है भावें कोई हजरत बैठा है ते भावें कोई प्रोफेसर है हादी और पेशवाई हो जिया बना जिदे बख्शिश दी दुआ न मंगनी पवे नहीं हो लभदा तो मैं तेरा मैं भी खावा के करना ही जे हादी बना लिया तो बछकाईंदा ही उस नूं वधोवें मरण दे परां गलण दे उस ये किया मन्नो ने मेरे फलाने नूं ही बख्शे मेरे क्या शान है तुम्हारी यार तू तो मजदूरी ढेर पढ़े लिखे हो ये बख्शवावन ताई जो मनना ही है ये तेनू कलियां बैठी है शर्म नहीं आंदा भाई चलो मत बंदे वेदे पे बंदे तेनू बंदियां च कोई शर्म आवे चलो वो तो आ सकता है कल्याण बाहती शर्म नहीं हमला जेले मुसल्ले ते बैठो मत याद बैठो मैं अल्लाह मेरे फलाने हाथ दिनो बकेश तो अनु वालम दे पढ़न दा वो पढ़ लो दो जो हेक कम तो करो या सुनन दा वाल सिखो या पढ़न दा वाल मैं तो बड़ा तंग हुआ हेक तो मैं तो अनु छोड़ नहीं सकता न चौधरी साहेबान मैनू मगरू लैन देन जे मैं आवां तो मैं तुहाडे मुँह वेखी रखना पता है कियो जई शाय सुन देन मैं आखिया हादी ही हो जाए बना जैनू बख्शवावण दी दुआ न मंगनी पवे बल्कि हादी ऐसा होवे जेड़ा खुद बख्शिश होवे आवे ना खुद बख्शिश असा उस दौर च आ गए जिस दौर च इतने टोले हो गए जो आप मजलिस पढ़द सुचे ने पता नहीं इन्हों चू केड़ा मेरा सिर पड़े सी इदा ही लई वजन बंदे हादी कोई बंदे मर गए नहीं जी जींदन मैं आना हादी मनन तू पहलू सोच भाई उन्होंने बख्शवावना तो नहीं हो पाता क्या शान है कई फसे वे उस जिन्हों बख्शवाइंदे हो सन बंदे मैं आना हादी तू बख्शवाइंदा बना है मैं आना हादी तेन नहीं लभदा तो मैं जरूर पछला इो जि मन जैसा वेखना इबादत होवे इो जि मन जैसा जिक्र इबादत होवे इो जि मन जिदी मुहब्बत इबादत होवे इो जि मन जदि मवद्दत दा सिले दा ना जन्नत होवे के उसे नु मनना ही जेड़ा माशरे च तू सड़े ते आखे किदू वंजना जन्नत ते ओ तैनू आखे पुल देर न वंज इन्ने सीधा धरक मार वंज धरक मारे पुल सरात दे साइड तू खलो के क्या शान है तेरी बख्शी गया है तू क्यों जो तू हादी हो मनना है मैं आना कदी कदी अजीब पुठे पुठे मैं वहम पम देन मेरिया सुनो तो वो नहीं हमदिया जड़िया मैं करे ना अस हूं बुढ़े हैं उनको स्टूडेंट है साथ तो कह दी गल ही नहीं पकती पुल सिरात तू लगना ही उत्थे इबलीस ही आ खलोमना है मैं एडी वड्डी गल करूँगा मेरे ख्याल है तुहानू कुछ हो ही ना मने पानी शानी एक दूए नु पिवा लो जो तुहाड़ियां तलियां ही ना मलनियां पवन इबलीस उरवार खलोतो सी ते मुस्तफा दी उम्मत नु वेख के हसदा खलो सी वो पुछसे ना तू कौन है वक्सी इबलीस हां तू हसदा खला है सानू दंदवण पे पमदे ने जो जन्नत वंजन कान पोले सरात तू लखना पमदा है तू हसदा क्यों खला है ओ जगिया तुहाडी बेवकूफी तू मैं अल्लाह दे बने होए नु छड़ा मनया नहीं मैं जहन्नम तैयार हां जिन्ना अल्लाह दे बने होए दे मुकाबले च बनाए न ओ केड़ी जन्नत च वंजो है
ਮੰਗਣੀ ਨਾ ਪਵੇ ਹੱਦ ਇਹੋ ਜਿਹੀ ਆ ਜਿਹਨੂੰ ਬਖਸ਼ਾਵਣਾ ਨਾ ਪਵੇ ਪੂਰੀ ਦੁਨੀਆ ਹੈ ਮਜ਼ਾਹਿਬ ਵਿੱਚ ਪੂਰੀ ਦੁਨੀਆ ਹੈ ਮਜ਼ਾਹਿਬ ਵਿੱਚ ਸਾਦਿਕ ਆਲੇ ਮੁਹੰਮਦ ਦੀ ਫਿਕਾ ਦੇ ਮੰਨਣ ਵਾਲੇ ਲੋਕਾਂ ਨੇ ਹਾਦੀ ਇਹੋ ਜਿਹੇ ਬਣਾਏ ਜਿਨ੍ਹਾਂ ਕਾਣ ਬਖਸ਼ਿਸ਼ ਦੀ ਦੁਆ ਮੰਗਣੀ ਹਰਾਮ ਹੈ ਉਹਨਾਂ ਦੀ ਮੁਹੱਬਤ ਬਖਸ਼ਿਸ਼ ਹੈ ਉਹ ਜੰਨਤ 'ਚ ਸਰਦਾਰ ਹਨ ਬਿਆ ਦੋਨਾਂ ਬਈ ਮੁਲਤਾਨ ਜ਼ਮੀਨ ਆ ਤੁਹਾਡੀਆਂ ਮੈਨ ਮੈਨੂੰ ਸਰਦਾਰ ਮੰਨੇ ਸੋ ਲੈ ਜ਼ਮੀਨਾਂ ਸਾਰੀਆਂ ਸਰਦਾਰ ਹੈ ਇਹਦਾ ਮਤਲਬ ਹੈ ਸਰਦਾਰ ਉਸ ਵੇਲੇ ਹੁੰਦਾ ਬੰਦਾ ਜਿਹੜੇ ਜ਼ਮੀਨ ਆਪਣੀ ਹੋਵੇ ਓਏ ਅੰਨੀ ਮਾਂ ਦੇ ਪੁੱਤਰ ਆ ਜੰਨਤ 'ਚ ਹੁਸੈਨ ਸਰਦਾਰ ਹੈ ਰਕਬਾ ਤੇਰੇ ਪਿਓ ਦਾ ਪਹਿਲੋ ਹੁਸੈਨ ਮਾਲਿਕ ਹੈ ਜੰਨਤ ਦੀ ਜ਼ਮੀਨ ਦਾ ਮਾਲਿਕ ਹੈ ਪਰੇਸ਼ਾਨ ਤਾਂ ਨਹੀਂ ਹੋ ਗਏ ਮੈਂ ਕਿਤਾਬਾਂ 'ਚੋਂ ਅਕਸਰ ਘੱਟ ਪੜ੍ਹਨਾ ਨਾ ਜਿਨ੍ਹਾਂ ਨੂੰ ਸਮਝ ਆਉਂਦੀ ਉਹ ਮੈਨੂੰ ਸੁਣਦੇ ਨੇ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਉਹ ਆਦੇ ਗਲਤ ਪੜ੍ਹਦਾ ਮੈਂ ਨਾ ਠੀਕ ਹੈ ਮੈਂ ਆਨਾ ਮੈਨੂੰ ਕੋਈ ਆਖੇ ਤੈਨੂੰ 0 ਮੀਟਰ ਖੁਦਾ ਮਿਲੇ ਨਾ ਅਗਲਾ ਛੋੜ ਮੈਂ ਆਖਸਾ ਮੈਂ ਅੱਗੇ ਹੀ ਏਡਾ ਪੱਕਾ ਕੋਈ ਨਹੀਂ ਮੈਨੂੰ ਲੈ ਚੱਲ ਕੋਈ ਇਹੋ ਜਿਹਾ ਖੁਦਾ ਮਿਲਾ ਜ਼ਰੂਰ ਪਰ ਇਹੋ ਜਿਹਾ ਮਿਲਾਵੇਂ ਜਿਹਦੀ ਮਖਲੂਕ 'ਚ ਮੁਹੰਮਦ ਅਲੀ ਹੋਵੇ ਦੀ ਮਖਲੂਕ ਚ ਮੁਹੰਮਦ ਮੁਰਦਾ ਜਿਵਾ ਕੇ ਅਮੀਰ 2 ਰਕਾਤ ਨਮਾਜ਼ ਮੈਂ ਪੜ੍ਹਦੇ ਨੇ ਕੰਬਰ ਹੱਸਦਾ ਪਿਆ ਜਿਵਾਵਣੇ ਮੁਰਦੇ ਕਰਨੇ ਸਜਦੇ ਫਰਮਾਇਆ ਸਲਮਾਨ ਮੁਰਦੇ ਜਿਵੇ ਨਾ ਤੇ ਜਿਹੜੇ 2 ਰਕਾਤ ਨਮਾਜ਼ ਪੜ੍ਹਨਾ ਦੁਨੀਆ ਨੂੰ ਦੱਸੇ ਨਾ ਜਿੰਦਾ ਬੰਦਾ ਮੁਰਦੇ ਜਿਵੇਂਦਾ ਹੈ ਇਹ ਤਾਂ ਰੱਬ ਕਿਹੋ ਜਿਹਾ ਦੁਆ ਮੰਗੀ ਕਰੋ ਨਮਾਜ਼ 'ਚ ਮਸਜਿਦ 'ਚ ਮਜਲਿਸ 'ਚ ਜਿਲੇ ਵਜ਼ੂ ਕਰ ਲਓ ਕਹਿਣ ਦੀ ਪਏ ਮੰਗਦੇ ਹੋ ਅੱਲਾਹ ਨੂੰ ਉਹਨਾਂ ਜ਼ਖਮਾਂ ਦਾ ਵਾਸਤਾ ਦਿੱਤਾ ਕਰੋ ਜਿਹੜੇ ਅੱਜ ਤਾਈਂ ਅੱਲਾਹ ਨੂੰ ਨਹੀਂ ਭੁੱਲੇ ਬੇਨਿਆਜ਼ਾ ਤੈਨੂੰ ਉਹਨਾਂ ਜ਼ਖਮਾਂ ਦਾ ਵਾਸਤਾ ਹੈ ਜਿਹੜੇ ਨਹੀਂ ਉਹ ਭੁੱਲੇ ਇੱਕ ਵਾਰੀ ਤਾਂ ਉਹਨੂੰ ਹੀ ਗੱਲ 'ਚ ਅੱਖੀ ਨਾਲ ਵਿਖਾਏ ਜਿਹਨੂੰ ਤੂੰ ਹੀ ਇਮਾਮ ਬਣਾਏ ਉਹ ਕਿਹੋ ਜਿਹੇ ਬਾਰਵੇਂ ਦੀ ਦੁਆ ਮੰਗੀ ਕਰ ਅਗਰ ਤੇਰਾ ਦਿਲ ਹੋਵੇ ਨਾ ਜੇ ਤੈਨੂੰ ਸੱਯਦ ਵਸਦੇ ਨਜ਼ਰ ਆਵਣ ਇਹ ਮੁਹੱਬਤਾਂ ਦੀ ਇੱਕ ਤਰਜ਼ ਹੈ ਸੱਯਦ ਜਿਹਨੂੰ ਵਸਦੇ ਨਜ਼ਰ ਆਵਣ ਨਾ ਉਹ 12ਵੇਂ ਦੀ ਦੁਆ ਮੰਗਦਾ ਹੈ ਉਹਨੂੰ ਪਤਾ ਹੈ ਜੀ ਤੇਰੇ ਤਾਈਂ ਨਾ ਆਵੇ ਵਸ ਨਹੀਂ ਸਕਦੇ ਅੱਜ ਵੀ ਜੰਨਤੁਲ ਬਕੀਆ ਮਾਂ ਦੀ ਕਬਰ ਤੇ ਬਾਏ ਤੇ ਦਾਦੀ ਦੀ ਤੇ ਰੋਂਦਾ ਹੈ ਗੱਲ ਇੱਕੋ ਪੁੱਛਦਾ ਹੈ ਤੇਰਾ 12ਵਾਂ ਦਾਦੀ ਤੇਰੀਆਂ ਤਾਂ 2 ਧੀਆਂ ਹੀ ਹਨ ਕੱਲੀ ਕਿਉਂ ਹੈ ਕਬਰ 'ਚੋਂ ਆਵਾਜ਼ ਆਉਂਦੀ ਭਿਨਾਵਾਂ ਨਾਲ ਗਈਆਂ ਹਨ ਰੁੱਲ ਕੇ ਮਰ ਪਈਆਂ ਖੁਦਾ ਦੀ ਕਸਮ ਜੰਨਤ ਉਲ ਬਕੀਆ ਮਫਾਤੀ ਉਲ ਜਿਨਾਨ ਦੁਆਈ ਦੀ ਕਿਤਾਬ ਹੈ ਮੈਂ ਦੁਆਈ ਦੀ ਕਿਤਾਬ ਵੀ ਪੇ ਪੜ੍ਹਦਾ ਉਹਦੇ ਵਿੱਚ ਮੈਨੂੰ ਮਰਸੀਆ ਲੱਦਾ ਜਨਾਬ ਅਬਾਸ ਦੀ ਮਾਂ ਦਾ ਮੁਹਰੇ ਖਾਦਾ ਹੈ ਬਈ ਇੱਕ ਦੀਵਾਰ ਮੈਂ ਜੰਨਤ ਉਲ ਬਕੀਆ ਵੰਜਣ ਲੱਗਾ ਅਦਾ ਡਿੱਠਾ ਤਾਂ ਮੈਨੂੰ ਰਾਹ ਹੀ ਨਜ਼ਰ ਨਾ ਆਵੇ ਮੈਂ ਲੋਕਾਂ ਤੋਂ ਪੁੱਛਿਆ ਰਾਹ ਦਾ ਕੀ ਬਣਿਆ ਉਹਨਾਂ ਆਖਿਆ ਅਬਾਸ ਦੀ ਮਾਂ ਲੋਕਾਂ ਤੋਂ ਰਾਹ ਛੁੜਾ ਦਿੱਤੇ ਕਿਵੇਂ ਛੁੜਾਇਆ ਸੀ ਜਿਹਨੇ ਕਬਰ ਬਤੂਲ 'ਤੇ ਬਹਿ ਕੇ ਆਦੀ ਤੂੰ ਤਾਂ ਬਤੂਲ ਆਉਂ ਡਿੱਠੋ ਸੀ ਆ ਬਾਜ਼ੂ ਕੋਈ ਨਾ ਹਨ ਮੇਰਾ ਲੱਥਾ ਕੀ ਅਤੇ ਜੇ ਕੋਈ ਨਾ ਚਚਾਏ ਬੀਬੀ ਤੂੰ ਮੁੱਲ ਬਣੀ ਨੇ ਬੀਬੀ ਆਦੀ ਉਹ ਕਿਹੜੇ ਪੁੱਤਰੇ ਨੇ ਜਿਨ੍ਹਾਂ ਦੀ ਮੈਂ ਮਾਂ ਹਾਂ ਲੋਕਾਂ ਤੋਂ ਰਾਹ ਛੁੱਟ ਕੇ ਕੋਈ ਵਹਿਣ ਨਹੀਂ ਲੰਬੇ ਚੌੜੇ ਕਰਨੇ ਦੁਆ ਕੀਤੀ ਕਰ ਕਬਰਾਂ ਤੋਂ ਛਾਲਾ ਉੱਠੀ ਮੈਨੂੰ ਬਹਿਣਾ ਲਾਸ਼ਾਂ ਤੋਂ ਨਾ ਉੱਠੀ ਮੈਨੂੰ ਲਾਸ਼ਾਂ 'ਤੇ ਧੀਆਂ ਦਾ ਭੈਣਾਂ ਦਾ ਬਹਾਣਾ ਛੇਕੜੀ ਹਸਰਤ ਹੁੰਦੀ ਹੈ ਜਿਲੇ ਜਨਾਜ਼ੇ ਉੱਠੀ ਵਣ ਨਾ ਉਹ ਭੈਣਾਂ ਲਾਸ਼ਾਂ ਚਾਵਣ ਨਹੀਂ ਦਿੰਦੀਆਂ ਜਨਾਜ਼ੇ ਉੱਠੀ ਵਣ ਨਹੀਂ ਦਿੰਦੀਆਂ ਇੱਕ ਲਾਜ਼ਤ ਰੱਖੋ ਚ
ਇੱਕ ਲਾਜ਼ਾ ਹੋਰ ਰੁਕ ਵਜੋਂ ਇਸ ਕੋਈ ਵੱਤ ਆਵਣਾ ਜਨਾਜ਼ੇ ਦੀ ਸਿਫਤ ਖਲਾ ਦੱਸੇ ਨਾ, ਮਗਰ ਰੁਕਦੇ ਉਹ ਜਨਾਜ਼ੇ ਨੇ ਜਿਨ੍ਹਾਂ ਦੇ ਵਾਰਿਸ ਹੋਵਣ। ਜਨਾਜ਼ੇ ਤਾਂ ਰੁਕਦੇ ਰਹਿੰਦੇ ਨੇ ਪਰ ਇਹ ਕਦਾ ਹੀ ਨਹੀਂ ਸੁਣਿਆ ਜਨਾਜ਼ੇ 'ਤੇ ਆਈ ਹੋਈ ਨੂੰ ਕੋਈ ਚਾਬਕ ਮਾਰ ਕੇ ਆਖੇ ਜਨਾਜ਼ਾ ਛੋੜ। ਦੁਨੀਆਂ 'ਤੇ ਇੱਕ ਆਲ ਰਸੂਲ ਦੇ ਪਰਦਾਦਾਰ ਨੇ ਜਿਹੜੀਆਂ ਲਾਸ਼ਾਂ ਤੋਂ ਇੰਝ ਉੱਠੀਆਂ ਨੇ ਜਿਵੇਂ ਲੱਗਦਾ ਹੀ ਕੋਈ ਕੁਝ ਨਹੀਂ। ਉੱਠਦਿਆਂ ਭੈਣ ਇੱਕ ਗੱਲ ਕੀਤੀ, ਮੈਂ ਦੁਆ ਮੰਗਦੀਆਂ ਆਮੀਨ ਆਖਦਾ, ਮੈਂ ਤਾਂ ਛੁੜੇਂਦਾ ਪਿਆ, ਮੈਂ ਦੁਆ ਮੰਗਾ ਆਮੀਨ ਨੇ। ਲਾਸ਼ ਕੰਬ ਗਈ, ਭੈਣ ਮੈਨੂੰ ਪਰਚੈਂਦੀ ਨਹੀਂ ਦੁਆ ਨਹੀਂ, ਹਾਂ ਜੀ ਦੁਆ ਮੰਗਣੀ ਆਮੀਨ ਆਖ ਲੈ ਕੰਮ ਪੈਦਾ ਕਰੇ। ਜਿਹੜੇ ਆਪਣਿਆਂ ਨੂੰ ਛੋੜ ਕੇ ਤੇਰੇ ਕੁੱਠਿਆਂ ਨੂੰ ਰੋਵਣ, ਕੋਈ ਏਡੀਆਂ ਔਖੀਆਂ ਰੱਸੀਆਂ ਨਾ ਹੱਥ ਵਾਲੀਆਂ ਬਤੂਲ ਦੀ ਧੀ ਦੀਆਂ, ਇੰਝ ਦੀ ਦੁਆ ਮੰਗੀ ਇਸ ਬਿਰਾ ਜ਼ਖਮਾਂ 'ਚ ਇੰਝ ਆਮੀਨ ਆਖੀਏ, ਜੋ ਅੱਜ ਵੀ ਬੰਦੇ ਆਪਣੇ ਜਨਾਜ਼ੇ 'ਤੇ ਇਤਨੀ ਦੇਰ ਨਹੀਂ ਰੋਂਦੇ। ਜਿਹੜੇ ਹੀ ਗਰੀਬ ਅਮੀਰ ਦਾ ਜਨਾਜ਼ ਹੋਵੇ ਰਾਤੀ ਇੱਕ ਵਜੇ ਗਿਆਰਾਂ ਵਜੇ ਬਾਰਾਂ ਵਜੇ ਬੰਦੇ ਚੁੱਪ ਕਰ ਬਈ। ਇੱਕ ਹੁਸੈਨ ਦੀ ਮਜਲਿਸ ਡਿੱਠੀ ਹੈ ਜਿੱਥੇ ਪੂਰੀ ਪੂਰੀ ਰਾਤ ਲੋਕ ਬਹਿ ਕੇ ਮਜ਼ਲੂਮ ਨੂੰ ਮੰਨਣ ਵਾਲਿਆ ਮਜ਼ਲੂਮ ਬਣਿਆ ਰਾਵੇ, ਮਗਰ ਦੁਨੀਆਂ ਨੂੰ ਦੱਸੇ ਨਾ ਸ਼ੀਆ ਨੂੰ ਮਾਰਨਾ ਬੰਦ ਕਰ। ਅਸਾਂ ਮੰਗਦੇ ਕੁਝ ਨਹੀਂ, ਮਾਤਮ ਮੰਗਣੇ ਆ, ਜਲੂਸ ਮੰਗਣੇ ਆ। ਜਦੋਂ ਸਾਨੂੰ ਰਿਜ਼ਕ ਲੱਭੇ ਮਿੰਨਤਾਂ ਕਰੇ ਨੇ ਆਏ, ਸਾਨੂੰ ਕਰਬਲਾ ਵੰਜਣ ਦੇ ਹੋਵੇ ਖਵਾਏ ਕੁੱਠਾ ਕਿੱਥੇ। ਜੇ ਕਰਬਲਾ ਚ ਵਲਦੇ ਪਏ ਵਲਦਿਆਂ ਗੱਡੀਆਂ ਰੋਕ ਕੇ ਤਲਾਸ਼ੀਆਂ ਲਾ ਕੇ ਪੁੱਛਿਆ ਕਰ, ਕਰਬਲਾਓ ਕੇ ਲਵਣ ਗਏ ਜਾਈਂਦਾ ਬੈਗ ਖੁੱਲੇ ਸੈ, ਬੈਗ ਚੂ ਸਮਾਨ ਥੋੜੋ ਸੀ ਕਫਨ ਢੇਰੋ ਸੀ। ਜਿਹੜੀ ਕੌਮ ਕਰਬਲਾ ਚੂ ਕਫਨ ਲਵਣ ਵੈਂਦੀ ਹੈ ਉਹਨੂੰ ਨਾ ਮਾਰਿਆ ਕਰ, ਕਦੀ ਕਫਨ ਮੰਗਦਿਆਂ ਹੀ ਡਿੱਠਾ ਕਰ। ਰੋਜ਼ ਨਾਲ ਮੋਮਨ ਕਫਨ ਮਸ ਕਰਕੇ ਆਦਾ, ਮੌਲਾ ਨਸੀਬ ਕਰੇ ਤੇਰੇ ਸ਼ਾਇਰ ਚੂ ਕਫਨ ਲਈ। ਮੁੱਕ ਗਈ ਕਰਬਲਾ ਦੀ ਜੰਗ, ਮੈਂ ਤਰੇ ਤੋਂ ਚਾਰ ਮਿੰਟ ਬਾਕੀ ਪੜ੍ਹਨਾ, ਮੇਰੇ ਬਾਅਦ ਢੇਰ ਅੱਛਾ ਪੜ੍ਹਨ ਵਾਲੇ ਤਸ਼ਰੀਫ ਫਰਮਾਨ। ਬੇਕਫਨ ਲਾਸ਼ਾਂ ਛੁੱਟ ਗਈਆਂ, ਵਰਸਾਂ ਲੈ ਦਫਨੀ ਗਏ ਜਿਨ੍ਹਾਂ ਮੁਹੰਮਦ ਰੋਜ਼ੇ ਚ ਦਫਨ ਮਨਾਈ ਬੇਕਫਨ ਰਹਿ, ਜਿੰਨਾ ਫੂੜੀ ਪਾਵਣੀ ਆਈ ਰੱਸੀਆਂ ਪਾ ਕੇ ਮਾਮਲ ਤੇ ਬਹਿ ਕੇ ਆਦੀ ਆਈ ਕੋਈ ਤਰੋ ਸੀ। ਕੋਈ ਫੂੜੀ ਅੱਲਾ ਨੂੰ ਵੇਡੀ ਪਸੰਦ ਆ ਗਈ ਹੈ ਜਿੰਨਾ ਮਦੀਨੇ ਪਾਵਣੀ ਆਈ ਉਹ ਸ਼ਾਮ ਟੁਰ ਗਈਆਂ। ਇਹੋ ਜਿਹੀ ਦੁਆ ਮੰਗੀ ਹੈ ਇਸ ਦੁਨੀਆਂ 'ਤੇ ਉਹ ਮੁਲਕ ਕੋਈ ਨਹੀਂ ਜਿੱਥੇ ਹੁਸੈਨ ਦੀ ਫੂੜੀ ਨਾ। ਤੇਰੀ ਤਵੱਜੋ ਹੋਵੇ ਤਾਂ ਮੈਨੂੰ ਅਗਲਾ ਜੁਮਲਾ ਹੀ ਵਿਸਰ ਵੀ। ਫੂੜੀ ਯਾਰ ਕਹਿੰਦੀ ਆਪਣੇ ਘਰ ਪਾਉਂਦੀ ਹੈ, ਤੂੰ ਕਹਿੰਦੀ ਫੂੜੀ ਚਾਹੀ ਵਧਾ ਨਾ ਹੁਸੈਨ। ਦੁਨੀਆਂ 'ਤੇ ਇੱਕ ਗਰੀਬ ਹੁਸੈਨ ਹੈ ਜਾਂਦੀ ਹਰ ਜਾਂ ਫੂੜੀ ਕਿਉਂ ਹੈ ਜੈ ਪਾਵਣੀ ਆਈ ਉਹ ਬਾਜ਼ਾਰਾਂ 'ਚ ਆਦੀ ਆਈ ਅਜਾ ਬੇਕਫਨ। ਕਾਫਲੇ ਟੁਰ ਗਏ, ਇੱਕ ਸਿਪਾਹੀ ਆਦਾ ਮੈਂ ਟੁੱਟੀ ਹੋਈਆਂ ਤਲਵਾਰਾਂ ਤਨੇ ਵਧਾ ਗੁਲੇ ਨਾ ਬਾਰਾਂ ਦੀ ਸ਼ਾਮ ਪਈ ਆਉਂਦੀ ਆਈ ਆਦਾ ਅਜ਼ਾਨ ਦੀ ਆਵਾਜ਼ ਬੁਲੰਦ ਹੋਈ ਆਦਾ ਮੈਂ ਭੱਜ ਪਿਆ ਜੰਗਲਾਂ 'ਚ ਬਾਂਗਾ ਕੌਣ ਵਧਾ ਦਿੰਦੇ। ਆਦਾ ਜੇ ਮੈਂ ਗੌਰ ਕਰਾਂ ਮੈਂ ਜਿੱਠਾ ਬਗੈਰ ਸਰ ਦੇ ਕਲਾਸ਼ ਉੱਠੀ ਹੋਈ ਹੈ ਜਾਂਦੇ ਇੱਕ ਹੱਥ ਦੀਆਂ ਉਂਗਲੀ ਚਾਨ
ਆਦੇ ਹਥਿਆਰ ਸੱਟ ਕੇ ਭੱਜ ਪਿਆ ਕੂਫੇ ਤਿਆਂ ਦਰਿਆ ਇਹੋ ਇੱਕ ਅਲੀ ਦਾ ਨਾਂ ਮਿਟਾਵਣ ਕਾਣ ਤੇਰੀ ਭੈਣ ਦਾ ਬੁਰਕਲ ਅੰਗਰੇਜ਼ ਔਰਤ ਕਰਬਲਾ ਆਈਏ ਨੌਕਰ ਨਾਲ ਲਈ ਵਧੀਆ ਦੀ ਖੁਸ਼ਬੂ ਕੀਮਤੀ ਹੈ ਪਤਾ ਕਰੋ ਤਾਜਰ ਦਾ ਥੱਕ ਗਏ ਤਾਂ ਛੋੜ ਦੇਵਾਂ ਘਰ ਦੀ ਮਜਲਿਸ ਮਰਦਾ ਇਹਨਾਂ ਦਿਨ ਲਾਸ਼ਾਂ ਭੱਜ ਪਈ ਹੈ ਤਕਦੀਰ ਉੱਥੇ ਲੈ ਆਈਏ ਸਭ ਤੋਂ ਪਹਿਲੇ ਉਸ ਲਾਸ਼ 'ਤੇ ਆਈਏ ਜਿਹਦੇ ਸੀਨੇ 'ਤੇ ਇੱਕ ਖੱਤ ਮਿੱਟੀ ਦਬਾ ਦੀ ਗਈ ਆਦੀ ਵੇ ਖਤ ਲਿਆ ਮੈਂ ਕੋ ਖਤ ਪੜਨ ਦੇ ਮੈਨੂੰ ਪਤਾ ਕਰਨ ਦੇ ਕੌਣ ਆਵੇ ਕਹਿ ਮਾਰਿਆ ਹੀ ਨੇ ਖਤ ਸੀਨੇ ਤੂੰ ਚਾਇਆ ਤਹਰੀਰ ਪੜੀ ਅਸ ਕੂਕਾ ਮਾਰ ਕੇ ਆਦੀ ਖਤ ਤੂੰ ਪਤਾ ਲੱਗਦਾ ਕਈ ਭੈਣਾ ਵੀ ਜਿਹਨੂੰ ਮਹਿਮਲ ਤੂੰ ਲਹਾਈ ਜੇ ਖਤ ਚ ਲਿਖਿਆ ਜਦਨ ਤਾਂ ਤੂੰ ਟੁਰਿਆ ਮੈਨੂੰ ਛਾਂ ਤੇ ਕੋਈ ਨਹੀਂ ਬਲੈਂਦਾ ਨਹੀਂ ਤੂੰ ਥੱਕਦਾ ਪਏ ਮੇਰੇ ਮਿਜ਼ਾਜ ਨਾਲ ਟੁਰਿਆ ਤਾਂ ਮੈਂ ਛੋੜ ਦੇਵਾਂ ਔਰਤ ਮਕਤਲ ਟੁਰਦੀ ਵਧੀਏ ਬਣੀ ਸੱਦੇ ਲੋਕਾਂ ਤੋਂ ਪੁੱਛਦੀ ਖੜੀ ਹੈ ਕਈ ਨੂੰ ਕੁਹਾਇਆ ਹੀ ਨੇ ਉਹ ਦਿਨ ਅਰਬ ਦਾ ਵਸਦਾ ਹੀ ਤੂੰ ਕਿਆ ਪੁੱਛਣੀ ਆਦੀ ਅਰਬ ਬਹੁਤ ਬੜੀ ਨਗਰੀ ਹੈ ਕੋਈ ਸ਼ਹਿਰ ਦੱਸੋ ਆ ਦਿਨ ਮਦੀਨਾ ਤਲਵਾਰ ਕੱਢ ਲਈ ਹੈ ਸਾਦੀ ਮਦੀਨੇ ਦਾ ਮੁਸਾਫਿਰ ਆਈ ਜ਼ਮੀਨ ਕਹਿੰਦੀ ਆ ਦਿਨ ਆਪ ਖਰੀਦੀ ਐਸ ਆਦੀ ਜਦਾਂ ਫਸਲ ਨਾਈ ਦਿੰਦੀ ਤੁਸਾਂ ਲਈ ਕਿਉਂ ਦਿੱਤੀ ਕਿਉਂ ਆ ਦਿਨ ਆਪ ਆਦਾਈ ਮੈਂ ਤੇਰਾ ਵੱਡਾ ਸ਼ਹਿਰ ਬਣਾਏ ਸਾਂ ਜਿੱਥੇ ਰਸੂਲ ਤਾਜ ਲਹਾ ਕੇ ਮੇਰੇ ਅਕਬਰ ਦੀ ਕਬਰ ਦਾ ਤਵਾਫ ਕਰੇ ਇਹਦਾ ਸੁਣ ਕੇ ਨਹੀਂ ਰੋਂਦਾ ਤਾਂ ਕਿਹ ਬਣਾ ਪਰੇਸ਼ਾਨ ਹੋ ਗਈ ਆਦੀ ਕੋਈ ਨਾਮ ਪਤਾ ਦੀਏ ਨਾ ਆਪ ਪੁੱਛ ਲੈ ਭੱਜ ਪਈ ਹੈ ਮਕਤਲ ਚਾਵੇ ਦੂਰੋਂ ਇੱਕ ਹੈਵਾਨ ਹੈ ਬਸ ਛੁੜੇਂਦਾ ਪਿਆ ਦੌੜਦਾ ਆਇਆ ਹੈ ਪੱਥਰਾਂ ਦੇ ਢੇਰ ਨੂੰ ਚੁੰਮਿਆ ਹੈ ਕਈ ਬੋਲੀ ਬੋਲਿਆ ਇਹੋ ਜਿਹੀ ਬੋਲੀ ਬੋਲਿਆ ਇਹ ਲਾਸ਼ ਅੰਦਰੋਂ ਹਲ ਗਈ ਹੈ ਟੱਕਰਾ ਮਾਰ ਮਾਰ ਕੇ ਮਰ ਗਏ ਆਦੀ ਮੈਂ ਕੋਲ ਗਈਆਂ ਮੈਂ ਆਖਿਆ ਈਸਾ ਤੂੰ ਸ਼ਾਨ ਵਧਾਈ ਵਧਾਈ ਕਹਿ ਲੱਗਦਾ ਇਹ ਮਰ ਕਿਉਂ ਗਿਆ ਹੈ ਉਸ ਲਾਸ਼ ਚੋਂ ਆਵਾਜ਼ ਆਈ ਹੈ ਮੇਰਾ ਪਹਿਰੇਦਾਰ ਆਈ ਮੈਂ ਪਹਿਰਾ ਦੇਵਾਂ ਮੈਂ ਅੱਗੇ ਮੇਰੀ ਭੈਣ ਦੀ ਖਬਰ ਦੇ ਆਦਾ ਹੋ ਆਇਆ ਆਦੀ ਪਈਆਂ ਆਈ ਮੈਂ ਜੋ ਤੇਰੇ ਦੁਸ਼ਮਣਾਂ ਨਾਲ ਲੜਾਂ ਤੇਰਾ ਸ਼ੇਰ ਲੜਾਵਾਂ ਤੇਰਾ ਲੜਾਵਾਂ ਤੂੰ ਕੋਈ ਮੇਰਾ ਲੜਨ ਦਿੱਤਾ ਮੇਰੇ ਸ਼ੇਰ ਨੂੰ ਇੱਕ ਹਮਲਾ ਕਰਨ ਦੇਵੇ ਆ ਅੱਜ ਗਰੀਬ ਨਾ ਸਡਾਵੇ ਆ ਉਸ ਲਿਆ ਦੀ ਤਾਰਫ ਕਰਾ ਸੈਯਦਾ ਦਾ ਮੇਰਾ ਨਾਮ ਹੁਸੈਨ ਹੁਸੈਨ ਦਾ ਨਾਂ ਸੁਣ ਕੇ ਦੋਜ਼ਖ ਨੂੰ ਮਿੱਟੀ ਤੇ ਬਹਿ ਗਈ ਕਿੱਥੋਂ ਦਾ ਵਸਦਾ ਸੈਯਦਾ ਦਾ ਮੁਬਾਹਲਾ ਯਾਦ ਆਈ ਆਦੀ ਜਾਣਦੀਆਂ ਇੱਕ ਅੰਗਲ ਨਾਲ ਰਲਾਈ ਵਧਾਈ ਇੱਕ ਨੂੰ ਹਾਂ ਨਾਲ ਲਈ ਵਧਾਇ ਸੈਯਦਾ ਦਾ ਆਦ ਜਿਹਨੂੰ ਹਾਂ ਨਾਲ ਲਈ ਵਧਾਈ ਉਹ ਹੁਸੈਨ ਉਸ ਲਈ ਆਦੀ ਕੈ ਮਾਰਈ ਆਦ ਮੈਨੂੰ ਨਾਨੇ ਦੀ ਉਮਤ ਮਾਰ ਛੋੜ ਮੇਰਾ ਅਕਬਰ ਮਰੀ ਗਏ